ਬੇਟੇ ਉਦੇਵੀਰ ਰੰਧਾਵਾ ਤੇ ਪਰਚਾ ਦਰਜ ਸ਼ਿਕਾਇਤਕਰਤਾ ਨਰਵੀਰ ਤੇ ਵੀ ਹੋਇਆ ਕ੍ਰਾਸ ਪਰਚਾ ਸੈਕਟਰ 17 ਦੇ ਪੁਲਿਸ ਥਾਣੇ 'ਚ ਦਰਜ ਹੋਇਆ ਕੇਸ ਫਿਲਹਾਲ ਦੋਵਾਂ ਦੀ ਨਹੀਂ ਹੋਈ ਗ੍ਰਿਫਤਾਰੀ ਰੰਧਾਵਾ ਦੇ ਬੇਟੇ ਤੇ ਲੱਗੇ ਨੇ ਕੁੱਟਮਾਰ ਦੇ ਇਲਜ਼ਾਮ ਬੇਟੇ ਦੇ ਲੱਗੇ ਇਲਜ਼ਾਮਾਂ ਤੇ ਬੋਲੇ ਰੰਧਾਵਾ ਬੱਚਿਆਂ ਦੀ ਲੜਾਈ ਨੂੰ ਤੂਲ ਨਾ ਦਿਓ ਜੇ ਬੇਟੇ ਦਾ ਕਸੂਰ ਤਾਂ ਚੰਡੀਗੜ੍ਹ ਪੁਲਿਸ ਕਾਨੂੰਨ ਮੁਤਾਬਿਕ ਕਰੇ ਕਾਰਵਾਈ ਬੇਟੇ ਜ਼ਰੀਏ ਆਮ ਆਦਮੀ ਪਾਰਟੀ ਨੇ ਸੁਖਜਿੰਦਰ ਰੰਧਾਵਾ ਤੇ ਚੁੱਕੇ ਸਵਾਲ ਕਿਹਾ ਬੇਟੇ ਨੂੰ ਬਚਾਉਣ ਲਈ ਰੰਧਾਵਾ ਚੰਡੀਗੜ੍ਹ ਪੁਲਿਸ ਤੇ ਬਣਾ ਰਹੇ ਨੇ ਦਬਾਅ ਅਹੁਦੇ ਦੀ ਕਰ ਰਹੇ ਨੇ ਦੁਰਵਰਤੋਂ ਰੰਧਾਵਾ ਨੂੰ ਮਿਲੀ ਸਿਕਿਉਰਿਟੀ ਪਰਿਵਾਰ ਕਿਵੇਂ ਵਰਤ ਰਿਹਾ ਇਸ ਦੀ ਹੋਵੇਗੀ ਜਾਂਚ ਯੂਥ ਕਾਂਗਰਸ ਪ੍ਰਧਾਨ ਮੋਹਿਤ ਮਹਿੰਦਰਾ ਦੀ ਤਾਜਪੋਸ਼ੀ ਵੇਲੇ ਦਿਖੀ ਕਾਂਗਰਸ ਦੀ ਗੁੱਟਬਾਜ਼ੀ ਇੱਕ ਤੜਾ ਨਹੀਂ ਹੋਇਆ ਸ਼ਾਮਲ ਪ੍ਰਤਾਪ ਬਾਜਵਾ ਨੇ ਰਾਜਾ ਵੜਿੰਗ ਤੇ ਯੂਥ ਕਾਂਗਰਸ ਪ੍ਰਧਾਨ ਨੂੰ ਦਿੱਤੀ ਨਸੀਹਤ ਕਿਹਾ ਸਭ ਨੂੰ ਨਾਲ ਲੈ ਕੇ ਚੱਲੋ ईडी ने करीब 14 घंटे तक खंगाले साबका मंत्री भारत भूषण आशू के टिकाने आशू और करीबियों के 25 टिकाने ते की रेड मुख्यमंत्री भगवंत मान दिया आज तो दो अहम बैठक 12 बजे लोकल बॉडी विभाग नाल करेंगे मीटिंग 2 बजे ट्रांसपोर्ट अधिकारियों नाल मिनी बस सेवा नू लेके होगी चर्चा हिंसा नू लेके आज सुप्रीम कोर्ट होगी अहम सुनवाई पंजाब हरियाणा हाई कोर्ट भी हरियाणा सरकार देगी रिपोर्ट हिंसा तो बाद कोई बुलडोजर कार्रवाई नू लेके दाखिल करना है जवाब किसानों ने लौंगोवाल का धरना चुकया किसान रिहा होने तो बाद धरने तो उठे किसान सरकार ने बाकी दियां मंगा भी मनी मृतक किसान प्रीतम सिंह का अज किया जाएगा अंतिम संस्कार कई किसान जथेबंदियों के आगू होंगे शामिल लौंगोवाल धरने दौरान वापरे हादसे गई सी जान नशे खिलाफ पंजाब कांग्रेस का हल्ला बोल आज अबोहर च जुटनगे पार्टी के सीनियर लीडर सूबा प्रधान राजा वड़िंग की अगवाई च होगा धरना प्रदर्शन 69वें नेशनल फिल्म अवार्ड का ऐलान आर माधवन की फिल्म रॉकेटरी द नाम्बी इफेक्ट बनी बेस्ट फिल्म पुष्पा दे लई अल्लू अर्जुन नू मिलिया बेस्ट एक्टर का अवार्ड आलिया भट्ट ते कृति सैना नू बेस्ट फीमेल एक्ट्रेस का सम्मान सत श्री अकाल जी मैं हाँ सरबजोत कौर न्यूज़ 18 पंजाब हरियाणा देख रहे सारे दर्शकों का स्वागत है बुलेटिन की शुरुआत करांगे पहली खबर के नाल जो कि सीनियर कांग्रेसी आगू नाल जुड़ी हुई है साबका डिप्टी सीएम नाल जुड़ी हुई है ते साबका जेल मंत्री नाल जुड़ी हुई है सुखजिंदर रंधावा के बेटे के खिलाफ FIR दर्ज हो चुकी है दस दिए कि चंडीगढ़ पुलिस ने दर्ज किया है परचा शिकायतकर्ता नरवीर ते भी क्रॉस परचा होया है दस दिए कि धारा 341, 323, 506 के तहत आ मामला दर्ज होया है परचा दर्ज होया है फिलहाल दोवां दी गिरफ्तारी नहीं हुई है दस्सदे कि फैक्ट चैक तो बाद ही अक्रॉस परचा होया है SSP का बयान सामने उन्होंने कहा है कि पुलिस ने CCTV भी खंगाले ने ते सुखजिंदर रंधावा के बेटे के खिलाफ FIR दर्ज हुई है काबिले गौर है कि परसों की पूरी घटना है जदों कि चंडीगढ़ के सैक्टर 17 के 5-स्टार होटल हाए चा पूरा इंसीडेंट होया सीगा दोहां तीरां आमो सामने हो गई सीगियां बहसबाजी हुई सीगी बहसबाजी कुटमार तक पहुंच गई सीगी उत्थे ही नरवीर सिंह जो शिकायतकर्ता ने उन्होंने इल्जाम लगाए सी कि सुखजिंदर सिंह रंधावा के बेटे उदवीर सिंह रंधावा ने उन्होंने नाल कुटमार की है तो हुण इस पूरे मामले च FIR दर्ज हो चुकी है दस दें कि शिकायतकर्ता नरवीर ते भी क्रॉस परचा होया यानी कि दोहां ही धिरां ते FIR दर्ज की गई है धारा 341, 323, 506 के तहत पर्चा दर्ज होया इस सारे मामले नू लेके विरोधी सुखजिंदर सिंह रंधावा तो जवाब मांग रहे हैं अते रंधावा इस नू बच्चियां दी लड़ाई दस रहे हैं नाम उदयवीर सिंह रंधावा सपुत्र सरदार सुखजिंदर सिंह रंधावा साबका डिप्टी सीएम सुखजिंदर रंधावा का पुत्र चर्चा च है उदयवीर सिंह ते कुटमार के इल्जाम लगे ने चंडीगढ़ के 5-स्टार होटल हयात च उदयवीर रंधावा का नरवीर सिंह नाँ के नौजवान नाल झगड़ा होंदा है नरवीर सिंह का इल्जाम है कि रंधावा ने ना सिर्फ उस नाल कुटमार की बल्कि गन पॉइंट से उसनू किडनैप करने की भी कोशिश की नरवीर ने उदयवीर के खिलाफ चंडीगढ़ पुलिस को शिकायत दी तो रंधावा ने भी पुलिस को शिकायत दर्ज करवाई किडनैप दे विच जी इन्होंने मैनू तो मारना भी चाहे जी जे हो सकता वो दूसरिया कार्स ना आदि ये मैं पुलिस स्टेशन लैके ही ना जाते इन्होंने तो साड़िया कार्स देख लिया जी
ਤੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਜੀ ਇਹਨੇ ਪੁਲਿਸ ਆਫੀਸਰਸ ਨਾਲ ਬਦਤਮੀਜੀ ਕੀਤੀ, ਉੱਥੇ ਉਹਨਾਂ ਨੂੰ ਧੱਕੇ ਮਾਰੇ, ਗਾਲਾਂ ਕੱਢੀਆਂ। ਝਗੜਾ ਚੰਡੀਗੜ੍ਹ 'ਚ ਹੋਇਆ ਤਾਂ ਸਿਆਸੀ ਪਾਰਾ ਪੰਜਾਬ ਦਾ ਚੜਿਆ। ਆਮ ਆਦਮੀ ਪਾਰਟੀ ਨੇ ਇਲਜ਼ਾਮ ਲਾਏ ਕਿ ਰੰਧਾਵਾ ਆਪਣੇ ਬੇਟੇ ਲਈ ਚੰਡੀਗੜ੍ਹ ਪੁਲਿਸ ਤੇ ਦਬਾਅ ਬਣਾ ਰਹੇ ਨੇ ਤੇ ਆਪਣੇ ਅਹੁਦੇ ਦੀ ਦੁਰਵਰਤੋਂ ਕਰ ਰਹੇ ਨੇ, ਜਦਕਿ ਰੰਧਾਵਾ ਨੇ ਇਸ ਨੂੰ ਬੱਚਿਆਂ ਦੀ ਲੜਾਈ ਨੂੰ ਜ਼ਿਆਦਾ ਹਵਾ ਨਾ ਦੇਣ ਦੀ ਸਲਾਹ ਦਿੱਤੀ। ਬੰਦੂਕ ਦੀ ਨੋਕ ਤੇ ਉਹਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਜੋ ਮੁੰਡੇ ਨੇ ਬਿਆਨ ਦਿੱਤੇ ਹੈ। ਈਵਨ ਚੰਡੀਗੜ੍ਹ ਦੇ ਪੁਲਿਸ ਸਟੇਸ਼ਨ 17 ਚ ਜਾ ਕੇ ਸਾਰੀ ਰਾਤ ਸਾਬਕਾ ਡਿਪਟੀ ਸੀਐਮ ਚੰਡੀਗੜ੍ਹ ਪੁਲਿਸ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਰਹੇ। ਇਸ ਬਾਤ ਹੋਤੀ ਤੋਂ ਮੈਂ ਯਹਾਂ ਨਾ ਆਤਾ, ਤੋ ਬੱਚੋਂ ਕੀ ਜੋ ਲੜਾਈ ਹੈ ਉਸਕੋ ਇਤਨੀ ਹਵਾ ਦੇਣੀ, ਜਬ ਆਪ ਵੀ ਬੱਚੇ ਥੇ ਜਾਂ ਮੈਂ ਵੀ ਥਾ, ਐਸੀ ਬਾਤੇਂ ਤੋ ਹੋ ਜਾਤੀ, ਕੋਈ ਇਤਨੀ ਬੜੀ ਇਸ਼ੂ ਨਹੀਂ। ਔਰ ਮੈਨੇ ਪੁਲਿਸ ਕੋ ਕਹਾ ਹੈ ਅਗਰ ਮੇਰੇ ਬੇਟੇ ਕਾ ਫਾਲਟ ਹੈ ਤੋ ਜੋ ਐਕਸ਼ਨ ਬਣਤਾ ਵੋ ਲੈਣਾ ਚਾਹੀਏ। ਆਮ ਆਦਮੀ ਪਾਰਟੀ ਨੇ ਸੁਖਜਿੰਦਰ ਰੰਧਾਵਾ ਤੇ ਸਿਕਿਉਰਿਟੀ ਦੀ ਦੁਰਵਰਤੋਂ ਕਰਨ ਦੇ ਇਲਜ਼ਾਮ ਵੀ ਲਾਏ ਤੇ ਇਸ ਮਾਮਲੇ ਦੀ ਜਾਂਚ ਕਰਨ ਦੀ ਗੱਲ ਵੀ ਕਹੀ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਸਿਕਿਉਰਿਟੀ ਅਲਾਟ ਹੋਈ ਆ ਰੰਧਾਵਾ ਸਾਹਿਬ ਨੂੰ, ਉਹਨਾਂ ਦਾ ਪਰਿਵਾਰ ਕਿਸ ਹੈਸੀਅਤ ਨਾਲ ਉਹਨੂੰ ਮਿਸਯੂਜ਼ ਕਰ ਰਿਹਾ, ਮੈਂ ਤਾਂ ਯੂਜ਼ ਕਹੂੰਗਾ ਹੀ ਨਹੀਂ, ਮਿਸਯੂਜ਼ ਕਰ ਰਿਹਾ ਹੈ, ਲੋਕਾਂ ਨੂੰ ਮਾਰ ਕੁੱਟ ਕਰ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਅੱਜ ਇੱਕ ਦਫਾ ਫੇਰ ਸਿਕਿਉਰਿਟੀ ਦੇ ਇਸ਼ੂ ਤੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜਿੱਥੇ ਐਕਟ ਕਰਨ ਦੀ, ਕੰਮ ਕਰਨ ਦੀ ਲੋੜ ਹੋਵੇ ਉੱਥੇ ਨਹੀਂ ਕਰਦੇ, ਜਿੱਥੇ ਕੰਮ ਕਰਨ ਦੀ ਲੋੜ ਨਹੀਂ ਹੁੰਦੀ ਉੱਥੇ ਜ਼ਰੂਰ ਐਕਟ ਕਰਦੇ ਹੈ। ਰੰਧਾਵਾ ਦੇ ਬੇਟੇ ਦੇ ਇਲਜ਼ਾਮ ਗੰਭੀਰ ਨੇ, ਮਾਮਲਾ ਚੰਡੀਗੜ੍ਹ ਪੁਲਿਸ ਕੋਲ ਹੈ। ਸਿਕਿਉਰਿਟੀ ਵਾਲੇ ਮਸਲੇ ਦੀ ਜਾਂਚ ਪੰਜਾਬ ਸਰਕਾਰ ਕਰ ਸਕਦੀ ਹੈ, ਪਰ ਰੰਧਾਵਾ ਪਰਿਵਾਰ ਇਸ ਨੂੰ ਬੱਚਿਆਂ ਦੀ ਲੜਾਈ ਦੱਸ ਕੇ ਗੱਲ ਖਤਮ ਕਰ ਰਿਹਾ ਹੈ। ਚੰਡੀਗੜ੍ਹ ਤੋਂ ਮਨੋਜ ਰਾਠੀ ਦੇ ਨਾਲ ਅਮਨ ਭਾਰਦਵਾਜ, ਨਿਊਜ਼ 18 ਪੰਜਾਬ। ਅਕਾਲੀ ਦਲ ਤੇ ਬੀਜੇਪੀ ਵਿਚਾਲੇ ਗਠਜੋੜ ਟੁੱਟੇ ਨੂੰ ਕਰੀਬ 2 ਸਾਲ ਹੋ ਗਏ ਨੇ। ਇਸ ਦੌਰਾਨ ਦੋਵੇਂ ਧਿਰਾਂ ਵਿਚਾਲੇ ਦੁਬਾਰਾ ਪੈਚਅਪ ਹੋਣ ਦੀ ਚਰਚਾ ਵੀ ਹੋਈ, ਪਰ ਗੱਲ ਸਿਰੇ ਨਾ ਚੜੀ। ਗਠਜੋੜ ਕਿਉਂ ਨਹੀਂ ਹੋਇਆ, ਇਸ ਦੀ ਕੀ ਵਜ੍ਹਾ ਰਹੀ? ਸੁਖਬੀਰ ਬਾਦਲ ਨੇ ਇੱਕ ਬਿਆਨ ਨੇ ਉਸ ਨੂੰ ਕੁਝ ਹੱਦ ਤੱਕ ਪਰਦਾ ਚੁੱਕ ਦਿੱਤਾ ਹੈ। ਅਕਾਲੀ ਦਲ ਤੇ ਬੀਜੇਪੀ ਦਾ ਸਿਆਸੀ ਰਿਸ਼ਤਾ ਧੁੱਕਦੀ ਹੋਈ ਗਿੱਲੀ ਲੱਕੜ ਵਰਗਾ ਹੈ, ਨਾ ਤਾਂ ਅੱਗ ਬਲਦੀ ਹੈ ਤੇ ਨਾ ਹੀ ਧੂੰਆਂ ਉੱਠਣੋਂ ਹਟਦਾ। ਕਿਸਾਨੀ ਸੰਘਰਸ਼ ਦੌਰਾਨ ਟੁੱਟਿਆ 9 ਮਾਸ ਦਾ ਰਿਸ਼ਤਾ ਹਜੇ ਜੁੜਿਆ ਨਹੀਂ। ਬੀਤੇ ਸਮੇਂ ਮੁੜ ਗੱਠਜੋੜ ਦੀ ਚਰਚਾ ਜ਼ੋਰਾਂ ਤੇ ਹੋਈ, ਸਿਆਸਤ ਵੀ ਖੂਬ ਪੱਕੀ, ਪਰ ਰੌਲੇ ਰੱਪੇ ਤੋਂ ਗੱਲ ਅੱਗੇ ਨਾ ਵਧੀ। ਗੱਠਜੋੜ ਦੀ ਗੱਲ ਠੰਡੇ ਬਸਤੇ 'ਚ ਪੈ ਗਈ, ਪਰ ਹੁਣ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਇੱਕ ਬਿਆਨ ਨੇ ਫਿਰ ਚਰਚਾ ਛੇੜੀ ਹੈ। ਸੁਖਬੀਰ ਬਾਦਲ ਦੇ ਬਿਆਨ ਤੋਂ ਲੱਗਿਆ ਕਿ ਬੀਜੇਪੀ ਗੱਠਜੋੜ 'ਚ ਵੱਡਾ ਭਰਾ ਬਣਨਾ ਚਾਹੁੰਦੀ ਸੀ ਤੇ ਅਕਾਲੀ ਦਲ ਵੱਡੇ ਭਰਾ ਦਾ ਰੁਤਬਾ ਛੱਡਣਾ ਨਹੀਂ ਚਾਹੁੰਦਾ। ਜੇ ਬੀਜੇਪੀ ਵਾਲੇ ਕਹਿੰਦੇ ਵੱਡਾ ਭਰਾ ਬਣਨਾ ਪੰਜਾਬ 'ਚ, ਉਹਨਾਂ ਨੇ ਬਣਾਉਣੇ ਆ ਤੁਹਾਨੂੰ ਵੱਡਾ ਭਰਾ। ਸੁਖਬੀਰ ਬਾਦਲ ਦੇ ਬਿਆਨ ਤੇ ਬੀਜੇਪੀ ਨੇ ਵੀ ਜਵਾਬ ਦਿੱਤਾ ਹੈ ਕਿ ਪਾਰਟੀ ਪੰਜਾਬ 'ਚ ਅਕਾਲੀ ਦਲ ਨਾਲ ਹੁਣ ਕਿਸੇ ਵੀ ਤਰ੍ਹਾਂ ਦਾ ਰਿਸ਼ਤਾ ਬਣਾਉਣ ਦੇ ਮੂਡ 'ਚ ਨਹੀਂ। ਤਾਂ ਅਕਾਲੀ ਦਲ ਨੇ ਮੁੜ ਬੀਜੇਪੀ ਨੂੰ ਆਪਣੀ ਸਮਰੱਥਾ ਸਮਝਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਕਦੋਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਸਾਡੇ ਨਾਲ ਸਮਝੌਤਾ ਕਰੋ ਜਾਂ ਛੋਟੇ ਭਰਾ ਬਣ ਜਾਓ ਜਾਂ ਬੜੇ ਭਰਾ ਬਣ ਜਾਓ? ਉਹਨਾਂ ਨੂੰ ਕਿਹਾ ਹੀ ਨਹੀਂ ਹੈ, ਕੋਈ ਗੱਲ ਹੀ ਨਹੀਂ ਹੋਈ। ਜੇ ਕੋਈ ਸਬੂਤ ਤਾਂ ਸਾਹਮਣੇ ਲਿਆਓ, ਨਹੀਂ ਤਾਂ ਝੂਠੀਆਂ ਗੱਲਾਂ ਕਰਨੀਆਂ, ਐਵੇਂ ਲੋਕਾਂ ਨੂੰ ਡਰਾਈ ਧਮਕਾਈ ਜਾਣਾ। ਔਰ ਉਹ ਪੰਜਾਬ ਸਰਕਾਰ ਨੂੰ ਵੀ ਡਰਾਉਂਦੇ ਧਮਕਾਉਂਦੇ ਰਹਿੰਦੇ ਆ। ਉਹ ਤਾਂ ਮਾਨ ਸਾਹਿਬ ਦਾ ਕੰਮ ਆ ਕਿ ਉਹ ਡਰਨ ਜਾਂ ਨਾ ਡਰਨ, ਪਰ ਬੀਜੇਪੀ ਇਹਨਾਂ ਤੋਂ ਨਹੀਂ ਘਬਰਾਉਂਦੀ। ਇਹਨਾਂ ਨੂੰ ਅਸੀਂ ਆਪਣੇ ਰਸਤੇ ਚੱਲਦੇ ਹੋਏ ਹਾਂ। ਸਾਡਾ ਸੰਯੁਕਤ ਅਕਾਲੀ ਦਲ ਨਾਲ ਸਮਝੌਤਾ ਹੈਗਾ ਔਰ ਢੀਂਡਸਾ ਸਾਹਿਬ ਨਾਲ, ਔਰ ਸਾਨੂੰ ਕੋਈ ਨਵੇਂ ਸਮਝੌਤੇ ਦੀ ਲੋੜ ਨਹੀਂ ਹੈ। ਨਾ ਅਸੀਂ ਕਦੇ ਇਹਨਾਂ ਨੂੰ ਪ੍ਰਾਰਥਨਾ ਕੀਤੀ ਹੈ, ਨਾ ਕਦੇ ਰਿਕੁਐਸਟ ਕੀਤੀ ਹੈ। ਪਰ ਫਿਰ ਵਾਰੀ ਬੀਜੇਪੀ ਦੇ ਬਹੁਤ ਸਾਰੇ ਲੀਡਰਾਂ ਵੱਲੋਂ ਲਗਾਤਾਰ ਸਟੇਟਮੈਂਟਾਂ ਲੱਗਦੀਆਂ ਰਹਿੰਦੀਆਂ ਕਿ ਕਦੀ ਅਸੀਂ ਵੱਡਾ ਭਰਾ ਬਣ ਕੇ ਕਰਾਂਗੇ, ਕਦੀ ਅਸੀਂ ਆਹ ਕਰਾਂਗੇ, ਕਦੀ ਉਹ ਕਰਾਂਗੇ। ਉਸ ਰੈਫਰੈਂਸ ਦੇ ਵਿੱਚ ਉਹਨਾਂ ਨੇ ਜਿਹੜੀ ਹੈ ਥੋੜ੍ਹੀ ਜਿਹੀ ਗੱਲ ਕਹੀ ਹੈ ਕਿ ਅਸੀਂ ਦੇਖਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਨੇ ਅਗਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜੋ ਸਟਰੈਂਥ ਹੈ ਉਹਨੂੰ ਤੁਸੀਂ ਖਤਮ ਕਰਕੇ ਜਾਂ ਉਹਨੂੰ ਤੁਸੀਂ ਝੁਟਲਾ ਕੇ ਨਹੀਂ ਚੱਲ ਸਕਦੇ। ਸੁਖਬੀਰ ਬਾਦਲ ਨੇ ਵੀ ਦਾਅਵਾ ਕੀਤਾ ਕਿ ਕਾਂਗਰਸ ਤੇ ਆਪ ਵਾਲੇ ਮਿਲ ਕੇ 2024 ਦੀ ਚੋਣ ਲੜਨਗੇ। ਚੋਣ ਤਾਂ ਬੀਜੇਪੀ ਨੂੰ ਵੀ ਨਾਲ ਸ਼ਾਮਿਲ ਕਰ ਲੈਣ, ਜਨਤਾ ਦਾ ਆਸ਼ੀਰਵਾਦ ਮਿਲਿਆ ਤਾਂ ਅਕਾਲੀ ਦਲ 2024 'ਚ ਸਭ ਦੀ ਗੋਡ ਨਹੀਂ ਲਵਾਏਗਾ। ਅਗਲਾ ਪਾਰਲੀਮੈਂਟ ਦਾ ਇਲੈਕਸ਼ਨ ਜਿਹੜਾ 6 ਮਹੀਨੇ 'ਚ ਆ ਰਿਹਾ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਲੜ ਰਹੇ ਹੈ। ਇੱਕ 7-7 ਸੀਟਾਂ ਦੇ ਇਕੱਠੇ ਹੋ ਗਏ, ਸਾਰੇ ਚੋਰ ਇਕੱਠੇ ਹੋ ਗਏ ਹੈ।
ਮੈਂ ਕਿਹਾ ਭਾਵੇਂ ਬੀਜੇਪੀ ਨੂੰ ਵੀ ਨਾਲ ਜੋੜ ਲਓ, ਅਕਾਲੀ ਦਲ ਦਾ ਝੰਡਾ ਝੁੱਲੂਗਾ ਹੁਣ ਪੰਜਾਬ 'ਚ ਅਕਾਲੀ ਦਲ। ਤੁਸੀਂ ਤਕੜੇ ਹੋ ਜਾਓ, ਪੰਥ ਦੇ ਸਿਰ ਤੇ ਹੱਥ ਰੱਖ ਦਿਓ, ਸਿਰ ਤੇ ਹੱਥ ਰੱਖ ਦਿਓ, ਜਿਵੇਂ 9-11 ਟਰੈਕਟਰ ਆ, ਬਾਇਲਾਸ ਟਰੈਕਟਰ ਆ, ਸਾਰਿਆਂ ਨੂੰ ਧੂ ਕੇ ਲੈ ਜਾਵਾਂਗੇ। ਬੀਜੇਪੀ ਨਾਲ ਗੱਠਜੋੜ 'ਚ ਅਕਾਲੀ ਦਲ ਨੇ ਪੰਜਾਬ 'ਚ 3 ਵਾਰ ਸਰਕਾਰ ਬਣਾਈ। ਗੱਠਜੋੜ ਟੁੱਟਿਆ ਤਾਂ ਦੋਵੇਂ ਪਾਰਟੀਆਂ ਨਾ ਸਿਰਫ ਸੱਤਾ ਤੋਂ ਬਾਹਰ ਹੋਈਆਂ ਬਲਕਿ ਦੋਵਾਂ ਧਿਰਾਂ ਦੇ ਵੋਟ ਬੈਂਕ ਨੂੰ ਵੀ ਖੋਰਾ ਲੱਗਿਆ ਅਤੇ ਹੁਣ ਦੋਵੇਂ ਸਿਆਸੀ ਪਾਰਟੀਆਂ ਸਿਆਸੀ ਜ਼ਮੀਨ ਮੁੜ ਹਾਸਲ ਕਰਨ ਲਈ ਨਵੇਂ ਭਾਈਵਾਲਾਂ ਨਾਲ ਜ਼ੋਰ ਅਜਮਾਇਸ਼ ਕਰ ਰਹੀਆਂ ਨੇ। ਬਿਊਰੋ ਰਿਪੋਰਟ, ਨਿਊਜ਼ 18 ਪੰਜਾਬ। ਯੂਥ ਕਾਂਗਰਸ ਦੇ ਨਵੇਂ ਪ੍ਰਧਾਨ ਮੋਹਿਤ ਮਹਿੰਦਰਾ ਨੇ ਆਪਣਾ ਅਹੁਦਾ ਸੰਭਾਲਿਆ, ਪਰ ਇਸ ਦੌਰਾਨ ਵੀ ਕਾਂਗਰਸ ਦਾ ਅੰਦਰੂਨੀ ਕਲੇਸ਼ ਮੁੜ ਸਾਹਮਣੇ ਆ ਗਿਆ, ਕਿਉਂਕਿ ਇਸ ਸਮਾਗਮ 'ਚ ਯੂਥ ਕਾਂਗਰਸ ਦੇ ਮੀਤ ਪ੍ਰਧਾਨ ਅਕਸ਼ੈ ਸ਼ਰਮਾ ਸਮੇਤ ਇੱਕ ਪੂਰਾ ਧੜਾ ਗਾਇਬ ਰਿਹਾ ਅਤੇ ਇਸ ਨੂੰ ਲੈ ਕੇ ਪ੍ਰਤਾਪ ਬਾਜਵਾ ਨੇ ਬਕਾਇਦਾ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਅਤੇ ਯੂਥ ਪ੍ਰਧਾਨ ਨੂੰ ਨਸੀਹਤ ਦਿੱਤੀ ਕਿ ਕਿਵੇਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਰਾਜਾ ਵੜਿੰਗ ਜੀ 9 ਮਹੀਨੇ ਦੇ ਸੀ ਜਦੋਂ ਤੁਹਾਡਾ ਦਾਸ ਬੜੈਲ ਵਾਲੀ ਜੇਲ੍ਹ ਵਿੱਚ। ਇਹਨਾਂ ਦਾ ਜਨਮ ਮੈਂ ਹੁਣੇ ਕਿਸੇ ਨੂੰ ਕਿਹਾ ਗੂਗਲ 'ਚ ਕੱਢਿਓ, ਰਾਜਾ ਜੀ ਜੰਮੇ ਕਦੋਂ ਸੀ? ਸਪਟੰਬਰ ਦੇ ਮਹੀਨੇ ਵਿੱਚ, ਅਕਤੂਬਰ ਦੇ ਮਹੀਨੇ ਵਿੱਚ, ਸੋਰੀ ਨਵੰਬਰ ਦੇ ਮਹੀਨੇ ਵਿੱਚ 1977 ਜੰਮੇ। ਅਸੀਂ ਅਗਸਤ 1978 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਕੁਰਸੀ 'ਤੇ ਕਾਬਜ਼ ਹੋਣ ਦੇ ਕਾਰਨ 45 ਦਿਨ ਬੜੈਲ ਜੇਲ੍ਹ ਵਿੱਚ। ਤੋ ਕਹਿਣ ਦਾ ਮਕਸਦ ਇਹ ਆ ਕਿ ਮੈਨੂੰ ਵੀ ਪ੍ਰਧਾਨ ਉਹਨੂੰ ਮੰਨਣਾ ਪੈ ਰਿਹਾ ਜਿਹੜਾ 9 ਮਹੀਨਿਆਂ ਦਾ ਸੀ ਜਦੋਂ ਮੈਂ ਪੂਰੇ ਜੋਬਨ 'ਤੇ ਸੀ। ਡਿਸਿਪਲਿਨ ਹੋਣਾ ਬਹੁਤ ਜ਼ਰੂਰੀ, ਡਿਸਿਪਲਿਨ 'ਚ ਰਹਿਣਾ ਬਹੁਤ ਜ਼ਰੂਰੀ ਹੈ, ਡੈਡੀਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਬਿਲਕੁਲ 3 ਡੀਜ਼ ਜਿਹੜੀਆਂ ਉਹਨਾਂ ਨੇ ਕਹੀਆਂ ਸੀ। ਅਤੇ ਚੌਥੀ, ਰਾਜਾ ਵੜਿੰਗ ਜੀ, ਚੌਥੀ ਡੀ ਵੀ ਲਾ ਲਓ ਕਿ ਡੀ 'ਚ ਰਹਿ ਕੇ ਖੇਡਣਾ ਬਹੁਤ ਜ਼ਰੂਰੀ, ਡੀ ਤੋਂ ਬਾਹਰ ਹੋ ਕੇ ਨਹੀਂ ਖੇਡ ਸਕਦੇ। ਜੇ ਕਾਂਗਰਸ 'ਚ ਰਹਿਣਾ ਤਾਂ ਡੀ 'ਚ ਹੀ ਰਹਿਣਾ ਪੈਣਾ। ਕੁਝ ਮੇਰੇ ਨੌਜਵਾਨ ਵੀਰ ਅਤੇ ਸਾਥੀ ਅੱਜ ਡੀ ਵਿੱਚ ਅਤੇ ਗਰਾਊਂਡ 'ਚ ਨਹੀਂ ਪਹੁੰਚੇ। ਮੈਂ ਮੋਹਿਤ ਮਹਿੰਦਰਾ ਜੀ ਤੁਹਾਨੂੰ ਬੇਨਤੀ ਕਰਾਂਗਾ, ਤੁਸੀਂ ਨੌਜਵਾਨ ਹੋ, ਫਰਾਖਦਿਲੀ ਕਰੋ, ਜਿਹੜੇ ਨੌਜਵਾਨ ਡੀ 'ਚ ਨਹੀਂ ਆਏ ਉਹਨਾਂ ਨੂੰ ਡੀ 'ਚ ਲਿਆਓ, ਠੀਕ ਪੋਜੀਸ਼ਨ ਦਿਓ। ਅਸੀਂ ਉਹਨਾਂ ਕੋਲ ਵੀ ਕਿਸੇ ਨੂੰ ਰਾਈਟ ਵਿੰਗ ਦਾ ਅਹੁਦਾ ਦੇ ਦਿਓ, ਕਿਸੇ ਨੂੰ ਸੈਂਟਰ ਫਾਰਵਰਡ ਦਾ ਦੇ ਦਿਓ, ਕਿਸੇ ਨੂੰ ਲੈਫਟ ਵਿੰਗ 'ਤੇ ਖਿਡਾ ਲਓ। ਅਲਟੀਮੇਟਲੀ ਆਉਂਦੀ ਜਿਹੜੀ ਸਾਡੀ ਲੜਾਈ ਆ ਉਹਦੇ ਵਿੱਚ ਅਸੀਂ ਉਹਨਾਂ ਕੋਲ ਵੀ ਗੋਲ ਨਾਲ ਕਰਵਾਉਣੇ ਨੇ। ਸੋ ਸਾਰਿਆਂ ਨੂੰ ਨਾਲ ਹੋ ਕੇ ਤੁਸੀਂ ਉਹਨਾਂ ਨੂੰ ਲਓ। ਯੂਥ ਕਾਂਗਰਸ ਪ੍ਰਧਾਨ ਮੋਹਿਤ ਮਹਿੰਦਰਾ ਦੀ ਤਾਜਪੋਸ਼ੀ ਮੌਕੇ ਨਾ ਪਹੁੰਚਣ ਵਾਲੇ ਯੂਥ ਕਾਂਗਰਸ ਆਗੂਆਂ ਨੇ ਕਿਹਾ ਕਿ ਉਹਨਾਂ ਨੂੰ ਇਸ ਸਮਾਗਮ ਲਈ ਸੱਦਾ ਤੱਕ ਨਹੀਂ ਮਿਲਿਆ। ਅਕਸ਼ੇ, ਸਭ ਤੋਂ ਪਹਿਲਾਂ ਇਹ ਦੱਸੋ, ਯੂਥ ਕਾਂਗਰਸ ਦੇ ਵਿੱਚ ਤੁਹਾਡੀ ਕੀ ਡੈਜ਼ਿਗਨੇਸ਼ਨ ਹੈ? ਦੇਖੋ, ਮੈਂ ਯੂਥ ਕਾਂਗਰਸ ਦੇ ਵਿੱਚ ਵਾਈਸ ਪ੍ਰਧਾਨ ਚੁਣ ਕੇ ਆਇਆ ਅਤੇ ਸਾਡੇ ਨਾਲ ਉਹਦੇ ਵੀ ਢਿੱਲੋਂ ਜੀ ਨੇ, ਇਹ ਵੀ ਵਾਈਸ ਪ੍ਰਧਾਨ ਨੇ, ਹਰਮਨ ਸੇਖੋਂ ਜੀ ਬੈਠੇ ਨੇ, ਸਾਡੇ ਪਟਿਆਲੇ ਦੇ ਦੂਜੀ ਵਾਰ ਦੇ ਪ੍ਰਧਾਨ ਨੇ, ਇਹ ਉਹਦੇ ਵੀਰ ਵੀ ਵਾਈਸ ਪ੍ਰਧਾਨ ਨੇ, ਇਹ ਸਾਡੇ ਪ੍ਰਧਾਨ ਨੇ, ਉਹ ਦੀਪ ਟਵਾਣਾ ਜੀ ਸਭ ਤੋਂ ਵੱਧ ਵੋਟਾਂ ਦੇ ਨਾਲ ਜਨਰਲ ਸਕੱਤਰ ਖਲੋਤੇ ਨੇ। ਅੱਜ ਸਟੇਜ ਦੇ ਉੱਤੇ ਜਿਨ੍ਹਾਂ ਨੂੰ ਸਟੇਜ ਦਾ ਮਾਣ ਸਨਮਾਨ ਬਣਾਇਆ ਗਿਆ ਉਹ ਲੋਕਾਂ ਨੂੰ ਬਣਾਇਆ ਗਿਆ ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚੋਂ 45 ਵੋਟਾਂ ਪਈਆਂ। ਇਹ ਸਾਥੀ ਸਾਡੇ ਖਲੋਤੇ ਨੇ ਜਿਹੜੇ 24-24 ਹਜ਼ਾਰ ਵੋਟ ਲੈ ਕੇ ਬਣੇ ਨੇ ਪੰਜਾਬ ਦੇ ਜਨਰਲ ਸਕੱਤਰ। ਇੱਧਰ ਸਾਡੇ ਅਭਿਨਵ ਜੀ ਖਲੋਤੇ ਨੇ, ਆ ਪ੍ਰਣਵ ਗੋਇਲ ਜੀ ਪਟਿਆਲਾ ਦਿਹਾਤੀ ਦੇ ਪ੍ਰਧਾਨ ਖਲੋਤੇ ਨੇ, ਆ ਜੀਤੂ ਥਿੰਦ ਜੀ ਖਲੋਤੇ। ਕਿੰਨੀ ਐਸੀ ਸਾਡੀ ਚੁਣੀ ਹੋਈ ਲੀਡਰਸ਼ਿਪ ਹੈ ਜਿਹੜੀ ਕਿ ਇੱਕ ਊਰਜਾ ਸੀਗੀ ਜਿਨ੍ਹਾਂ ਦੇ ਵਿੱਚ ਵੀ ਯੂਥ ਕਾਂਗਰਸ ਦਾ ਪ੍ਰੋਗਰਾਮ ਹੋਏਗਾ, ਸਾਡੇ ਆਲ ਇੰਡੀਆ ਦੇ ਪ੍ਰਧਾਨ ਆਉਣਗੇ, ਉਹਨਾਂ ਦਾ ਸਵਾਗਤ ਕੀਤਾ ਜਾਏਗਾ, PCC ਸਾਡੀ ਯੂਥ ਕਾਂਗਰਸ ਦੇ ਝੰਡਿਆਂ ਦੇ ਨਾਲ ਮਤਲਬ ਰੰਗੀ ਹੋਈ ਨਜ਼ਰ ਆਏਗੀ। ਪਰ ਇੱਕ ਪਿੱਕ ਐਂਡ ਚੂਜ਼ ਦੀ ਰਾਜਨੀਤੀ ਦੇ ਨਾਲ ਸਾਡੇ ਜਿਨ੍ਹਾਂ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਕੀਤੀਆਂ ਉਹਨਾਂ ਨੂੰ ਦਰਕਿਨਾਰ ਕੀਤਾ ਗਿਆ, ਉਹਨਾਂ ਨੂੰ ਕੋਈ ਸੱਦਾ ਨਹੀਂ ਦਿੱਤਾ ਗਿਆ, ਜਿਨ੍ਹਾਂ ਚੀਜ਼ਾਂ ਦਾ ਅੱਜ ਸਾਡੇ ਨੌਜਵਾਨਾਂ ਦੇ ਵਿੱਚ ਬਹੁਤ। ਹੁਣ ਗੱਲ ਕਰਾਂਗੇ ਕਿਸਾਨਾਂ ਦੀ। ਕਿਸਾਨਾਂ ਨੇ ਆਪਣਾ ਜੋ ਧਰਨਾ ਹੈ ਲੌਂਗੋਵਾਲ 'ਚ ਲਾਇਆ ਸੀਗਾ ਉਹ ਚੁੱਕ ਲਿਆ ਹੈ, ਕਿਸਾਨ ਰਿਹਾ ਹੋਣ 'ਤੇ ਆਹ ਧਰਨਾ ਚੁੱਕਿਆ ਗਿਆ ਹੈ। ਸਰਕਾਰ ਨੇ ਬਾਕੀ ਦੀਆਂ ਮੰਗਾਂ ਵੀ ਕਿਸਾਨਾਂ ਦੀਆਂ ਮੰਨ ਲਈਆਂ ਨੇ। ਦੱਸ ਦੇ ਕਿ 4 ਤਰੀਕ ਨੂੰ 16 ਕਿਸਾਨ ਜਥੇਬੰਦੀਆਂ ਦੀ ਗਵਰਨਰ ਦੇ ਨਾਲ ਮੀਟਿੰਗ ਰੱਖੀ ਗਈ ਹੈ। ਮ੍ਰਿਤਕ ਕਿਸਾਨ ਪ੍ਰੀਤਮ ਸਿੰਘ ਦੇ ਪਰਿਵਾਰ ਨੂੰ ਸਰਕਾਰ ਦੇ ਵੱਲੋਂ 10 ਲੱਖ ਦਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ ਹੈ। ਇਸ ਨਾਲ ਹੀ ਪ੍ਰੀਤਮ ਸਿੰਘ ਦਾ ਕਰਜ਼ਾ ਮੁਆਫ਼ ਦੇ ਇੱਕ ਜੋ ਮੈਂਬਰ ਹੈ ਪਰਿਵਾਰਕ ਮੈਂਬਰ ਉਸਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਏਗੀ। ਕਿਸਾਨਾਂ ਖਿਲਾਫ ਦਰਜ 307 ਦਾ ਪਰਚਾ ਵੀ ਰੱਦ ਹੋਏਗਾ। ਇਸ ਨਾਲ ਹੀ ਲੌਂਗੋਵਾਲ ਦੇ SHO ਗਗਨਦੀਪ ਸਿੰਘ ਸਿੱਧੂ ਦਾ ਤਬਾਦਲਾ ਵੀ ਕਰ ਦਿੱਤਾ ਗਿਆ। 10 ਟਰੈਕਟਰਾਂ 'ਤੇ ਨੁਕਸਾਨ ਦੀ ਭਰਪਾਈ ਵੀ ਸਰਕਾਰ ਕਰੇਗੀ। ਜ਼ਿਆਦਾ ਜ਼ਖਮੀ ਕਿਸਾਨਾਂ ਨੂੰ 2 ਲੱਖ ਰੁਪਿਆ ਅਤੇ ਘੱਟ ਜ਼ਖਮੀ
ਕਿਸਾਨਾਂ ਨੂੰ 1 ਲੱਖ ਰੁਪਇਆ ਦਿੱਤਾ ਜਾਏਗਾ ਤੇ ਕਿਸਾਨਾਂ ਨੇ ਆਪਣਾ ਜੋ ਲੌਂਗੋਵਾਲ ਦਾ ਧਰਨਾ ਸੀਗਾ ਜੋ ਥਾਣੇ ਦੇ ਬਾਹਰ ਲਗਾਇਆ ਸੀਗਾ ਉਹ ਚੁੱਕ ਲਿਆ ਹੈ ਕਿ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਤਮਾਮ ਮੰਗਾਂ ਮੰਨ ਲਈਆਂ ਗਈਆਂ ਨੇ। गिरफ्तार किए किसान रिहा कर दिए गए हैं। दस दें कि अमृतसर के गुरदासपुर जेल चो रिहा हुए किसान अमृतसर जेल चो रिहा हुए ने सरवन सिंह पंडेर। इस ही 22 तरीक के प्रदर्शन तो पहला गिरफ्तार किए गए थे कि सारे किसान उन्होंने डिटेन किया गया है। दस दें कि पंजाब के वक् हिस्सों चो आ गिरफ्तारियां हुई। रिहा होने पर किसान लीडर ने कहा कि अपन मंगों की लड़ाई असी लड़ते रहेंगे। गिरफ्तार किए हुए किसानों रिहा कर दिया गया है। दो तस्वीर तुम्हें कल दिया विखा रही तस्वीर ने अमृतसर दियाँ तो गुरदासपुर दियाँ। काबिले गौर है कि किसानों ने कॉल दी सी चंडीगढ़ आके प्रदर्शन करने की। इस विचाले पंजाब पुलिस का एक्शन वेखन मिलया सीगा जिथे कि वक् वक् थावां ते जो लीडर सीगे किसान लीडर्स उन्होंने हिरासत च लिया गया सीगा, डिटेन किया गया सीगा, रस्तियां च रोकया गया सीगा तां जो वो चंडीगढ़ वाल कूच ना करन। ते उत्थे किसान दे वल्लों लौंगोवाल च धरना लगाया गया सीगा ते धरने दे बाद हुण किसानां ने धरना चुक दिता है। किसानां दी मंग सीगी कि जिन्ने भी किसान लीडर जो अरैसट किए गए ने, हिरासत च लए गए ने, डिटेन किए गए ने, उन्हां नूं रिहा किया जाए। ते पहली तस्वीर च सरवन सिंह पंडेर किसान आगू नज़र आ रहे हैं, उन्हां तों अमृतसर जेल चो रिहा किया गया। दूसरी तस्वीर तुहानूं विखा रहे हैं गुरदासपुर की जिथे कि तमाम जो किसान लीडर सीगे उन्हां नूं रिहा कर दिता गया है। तो दूसरे पास किसानों ने अपना लौंगोवाल जो धरना सीगा वो भी चक लिया। हुण गल करांगे हिमाचल की। हिमाचल के कुल्लू च तबाही का मंजर देखने को मिलिया। बिल्डिंगां तराशाई हुई ने, लोगों च दहशत का माहौल बनिया होया है। लैंडस्लाइड दी तस्वीरां कुल्लू दे आनी दियां ने जिथे लगातार हो रही बारिश कारण 8 बहुमंजिला इमारतां ताश दे पत्तियां वांगू ढह ढेरी हो गईआं ने। कुल्लू दे नवे बस स्टैंड नेड़े दा ए वीडियो कुछ ही सैकेंड है जिस हिमाचल की तबाही का मंजर देखने को मिल रहा। जानकारी मुताबक इन इमारतों से त्रेड़ा आ गई सी ते 3 दिन पहला इमारतों को खाली करवा के लोगों को राहत कैंप भेजा गया सी। कुल्लू के SDM का कहना है कि इस हादसे से 8 इमारतें जमींदोज हुई ने पर कोई भी जानी नुकसान नहीं हुआ। चार बिल्डिंग में से 3 बिल्डिंग्स तो अभी तक कोलैप्स कर चुकी है। साथ की जो 2 साइड वाली बिल्डिंग्स हैं उनको भी काफ़ी क्षति हुई है और इसके अतिरिक्त जो पीछे की 4 बिल्डिंग्स थी वो कोलैप्स हो चुकी है और 1 बिल्डिंग अभी भी आप देख सकते हैं वो अबाउट टू कोलैप्स है। इन बिल्डिंग्स से जो है क्योंकि ये जो पीछे वाली बिल्डिंग्स थी इनमें सुबह ही थोड़ा ज़्यादा क्रैक्स डेवलप होना शुरू हुए तो समय रहते इन बिल्डिंग्स में जितने भी टेनेंट्स थे या जितने भी हाउस ओनर्स थे वो सबको जो है विकेट करा लिया गया था। भारी बारिश नाल कुल्लू मंडी सड़क भी नुकसानी गई है। सड़कों पर लम्मा जाम लग्या होया है, लोगों को भारी मुश्किलों का सामना करना पै रहा। खाण पीन भी इतने कुछ नहीं मिल रहा, ना खाने के लिए ना कुछ पीने के लिए है। पानी पूनी सुबह के भूखे मर रहे हैं, कुछ पता नहीं कब रोड खुले। रोड पीछे भी बहुत लंबी लाइन है, आगे भी उतनी लंबी है। 4 किलोमीटर की है, 4 है 5 10 मंडी तक इधर है। फंस चुके हैं, क्या करें, ना वापस मुड़ सकते हैं। रोड टाइट है, गाड़ी नहीं घूम रही, भूखे मर रहे हैं, प्यासे मर रहे हैं जी। धर्मशाला के कोटला च भी बदल फटन नाल भारी तबाही हुई है। लोगों के घर मलबा वड़ गया, हजारां लोग प्रभावित हुए ने ते अपना घर छड्डन नू मजबूर ने। प्रशासन वल्लों इन्हां नू रेस्क्यू किया जा रहा है। अभी फ़िलहाल जो कुल्लू डिस्ट्रिक्ट को मंडी से कनेक्ट करने वाली हमारी रोड्स हैं अभी दोनों भारी बारिश की वजह से डैमेज हुई हुई हैं। पहले हमने बाया पंडो एक अल्टरनेट रूट जो चलाया था वो भी इस समय काफ़ी डैमेज्ड है और जो कंडी कटोला कमांद वाला जो रूट है हमारा वहाँ पे भी मल्टीपल डैमेजेस हैं जिस वजह से अभी मूवमेंट इन दोनों ही रूट्स पे नहीं हो पा रही है।
पहाड़ों से पै रहे मीह नाल डैमां च भी पानी का पद्धर वध्या। पौंग डैम से 24 घंटिया के करीब 2 फुट तक पानी का लैवल वध्या। भाखड़ा का भी पानी वध के 1674 फुट हो गया। हिमाचल प्रदेश से मीह पै रहा है तो तबाही अजे भी जारी है। इस विचाले अलर्ट भी जारी किया गया, जे इसे तरह मीह पैंदा रहा तो तबाही होर भी भयानक हो सकती है। ब्यूरो रिपोर्ट, न्यूज 18 पंजाब।